ਫਾਜ਼ਿਲਕਾ ਦਾ ਰੇਲਵੇ ਟਰੈਕ ਤਕਰੀਬਨ 120 ਬਸੰਤ ਵੇਖ ਚੁੱਕਿਆ, ਕਿਉਂਕਿ ਫਾਜ਼ਿਲਕਾ ਇੱਕ ਉੱਨ ਮੰਡੀ ਹੈ ਅਤੇ ਇੱਥੇ ਉੱਨ ਦੀਆਂ ਗੰਢਾਂ ਜਿਹੜੀਆਂ ਸੀ ਉਹ ਕਰਾਚੀ ਬੰਦਰਗਾਹ ਪਾਕਿਸਤਾਨ ਦੇ ਵਿੱਚ ਪਹੁੰਚਾਈਆਂ ਜਾਂਦੀਆਂ ਸੀ। ਅਤੇ ਰਾਹ ਕਿਹੜਾ ਸੀ? ਚਾਨਣਾ ਵਾਲੀ, ਅੱਗੋਂ ਪਾਕਿਸਤਾਨ ਦੀ ਸਰਹੱਦ ਹੋ ਗਈ, ਹੈੱਡ ਸੁਲੇਮਾਨ ਕੀ, ਅਮਰੂਕਾ, ਮਿੰਚਨਾਬਾਦ, ਬਹਾਵਲ ਨਗਰ, ਚਿਸ਼ਤੀਆਂ, ਹਾਸਲਪੁਰ, ਬਹਾਵਲਪੁਰ, ਅਤੇ ਅੱਗੇ ਬਹਾਵਲਪੁਰ ਤੋਂ ਕਰਾਚੀ ਬੰਦਰਗਾਹ ਤੱਕ ਉੱਨ ਪਹੁੰਚਾਈ ਜਾਂਦੀ ਸੀ। ਫਾਜ਼ਿਲਕਾ ਇੰਡੀਆ ਦੇ ਵਿੱਚ ਉੱਨ ਦੀਆਂ ਬਹੁਤ ਸਾਰੀਆਂ ਫੈਕਟਰੀਆਂ ਸੀ, ਜਿਹੜੀਆਂ ਕਿ 47 ਦੇ ਵਿੱਚ ਅੰਗਰੇਜ਼ ਦੇ ਜਾਣ ਦੇ ਨਾਲ ਆਹਿਸਤਾ ਆਹਿਸਤਾ ਖਤਮ ਹੋ ਗਈਆਂ। ਇਹਨਾਂ ਫੈਕਟਰੀਆਂ ਦੀ ਜਿਹੜੀਆਂ ਗੱਠਾਂ ਸੀ ਉਹ ਕਰਾਚੀ ਬੰਦਰਗਾਹ ਦੇ ਰਾਸਤੇ ਯੂਰਪ ਤੱਕ ਪਹੁੰਚਾਈਆਂ ਜਾਂਦੀਆਂ ਸੀ। ਕਿਉਂਕਿ ਪਾਕਿਸਤਾਨ ਦੇ ਵੱਲੋਂ ਤਾਂ ਇਹ ਟਰੈਕ ਅੱਜ ਕੱਲ੍ਹ ਬਿਲਕੁਲ ਬੰਦ ਹੋ ਚੁੱਕਿਆ, ਲੇਕਿਨ ਇੰਡੀਆ ਦੇ ਵਿੱਚ ਇਹ ਟਰੈਕ ਹਜੇ ਵੀ ਚਾਲੂ ਹੈ। ਅੱਛਾ, ਹੁਣ ਫਾਜ਼ਿਲਕਾ ਇੰਡੀਆ ਤੋਂ ਪਾਕਿਸਤਾਨ ਦੇ ਬਾਰਡਰ ਤੱਕ ਕੀ ਬਚਿਆ? ਉਹੀ 2 ਕਿਲੋਮੀਟਰ ਰੇਲਵੇ ਟਰੈਕ ਅਤੇ ਉਹੀ ਲੋਹੇ ਦੇ ਗਾਰਡਰ, ਜਿਨ੍ਹਾਂ ਨੂੰ ਵੇਖ ਕੇ ਉਹੀ ਪੁਰਾਣੀਆਂ ਯਾਦਾਂ ਤਾਜ਼ਾ ਹੋ ਜਾਂਦੀਆਂ ਅਤੇ ਦਿਲ ਖੂਨ ਦੇ ਆਂਸੂ ਰੋਣ ਲੱਗ ਪੈਂਦਾ। ਹਿੰਦੁਸਤਾਨ ਦੇ ਬਟਵਾਰੇ ਤੋਂ ਬਾਅਦ ਜਦੋਂ ਪਾਕਿਸਤਾਨ ਅਤੇ ਇੰਡੀਆ ਅਲੈਦਾ ਅਲੈਦਾ ਹੋਇਆ ਤਾਂ ਫਿਰ ਇਹ ਰੇਲਵੇ ਟਰੈਕ ਵੀ ਅਲੈਦਾ ਹੋ ਗਿਆ। ਅੰਗਰੇਜ਼ ਦੀ ਸਾਜ਼ਿਸ਼ ਅਤੇ ਉਸ ਤੋਂ ਬਾਅਦ ਪਾਕਿਸਤਾਨ ਇੰਡੀਆ ਦੀ ਵੰਡ ਤੋਂ ਬਾਅਦ ਹੁਣ ਕੀ ਕੀਤਾ ਜਾ ਸਕਦਾ? ਬਾਕੀ ਫਾਜ਼ਿਲਕਾ ਤੋਂ ਹੈੱਡ ਸੁਲੇਮਾਨ ਕੀ ਕਿੰਨਾ ਕੁ ਹੈ? ਉਹ ਹੀ 20 ਕਿਲੋਮੀਟਰ ਹੈ। ਅਗਰ ਹਕੂਮਤਾਂ ਇਹ ਰਾਹ ਖੋਲ੍ਹ ਦੇਣ ਜਾਂ ਮਾਲ ਬਰਦਾਰ ਗੱਡੀਆਂ ਇੱਕ ਦੂਸਰੇ ਪਾਸੇ ਜਾਣ ਲੱਗ ਪੈਣ ਤਾਂ ਇੱਥੋਂ ਦੇ ਇਲਾਕੇ ਦੇ ਕਈ ਲੋਕਾਂ ਨੂੰ ਰੋਜ਼ਗਾਰ ਮਿਲ ਜਾਏਗਾ। ਯਾਰੋ, ਜਦੋਂ ਦੀ ਵੰਡ ਪਈ ਹੈ ਨਾ ਉਸ ਤੋਂ ਬਾਅਦ ਪਾਕਿਸਤਾਨ ਨਾਲ ਤਾਂ ਰੇਲਵੇ ਟਰੈਕ ਤਕਰੀਬਨ ਬੰਦ ਹੋ ਗਿਆ, ਲੇਕਿਨ ਇੰਡੀਆ ਫਾਜ਼ਿਲਕਾ ਦਾ ਰੇਲਵੇ ਟਰੈਕ ਹਜੇ ਵੀ ਚੱਲਦਾ ਪਿਆ। ਪਾਕਿਸਤਾਨ ਦੇ ਵਿੱਚ 1970 ਤੋਂ ਬਾਅਦ ਇਹ ਰੇਲਵੇ ਟਰੈਕ ਦੀ ਜਗ੍ਹਾ ਵੱਡੀਆਂ ਵੱਡੀਆਂ ਸੜਕਾਂ ਨੇ ਲੈ ਲਈ ਅਤੇ ਰੇਲਵੇ ਦੀ ਜਗ੍ਹਾ 'ਤੇ ਉੱਥੇ ਵੱਡੀਆਂ ਵੱਡੀਆਂ ਗੱਡੀਆਂ ਆ ਗਈਆਂ, ਲੇਕਿਨ ਇੰਡੀਆ ਦੇ ਵਿੱਚ ਹਜੇ ਵੀ ਇਹ ਰੇਲਵੇ ਟਰੈਕ ਬੜੀ ਆਬੋ ਤਾਬ ਦੇ ਨਾਲ ਮੌਜੂਦ ਹੈ ਅਤੇ ਇੱਥੇ ਦਿਨ ਦੇ ਵਿੱਚ 3 ਤੋਂ 4 ਵਾਰੀ ਇੱਥੋਂ ਰੇਲ ਗੱਡੀ ਲੰਘਦੀ ਹੈ। ਇਹ ਦੋਵੇਂ ਮੁਲਕ ਪਾਕਿਸਤਾਨ ਅਤੇ ਇੰਡੀਆ ਫਿਲਹਾਲ ਆਪਣੀ ਅਣਥੱਕ ਮਿਹਨਤ ਕਰਦੇ ਹੋਏ ਦੁਨੀਆ ਨੂੰ ਕੰਪੀਟ ਕਰ ਰਹੇ ਨੇ ਅਤੇ ਕੋਈ ਮੌਕਾ ਨਹੀਂ ਜਾਣ ਦਿੰਦੇ ਇੱਕ ਦੂਸਰੇ ਨਾਲੋਂ ਅੱਗੇ ਲੰਘਣ ਦਾ। ਲੇਕਿਨ ਕੁਛ ਸ਼ੋਭਿਆਂ ਦੇ ਵਿੱਚ ਪਾਕਿਸਤਾਨ ਅੱਗੇ ਵੇ ਅਤੇ ਕੁਛ ਸ਼ੋਭਿਆਂ ਦੇ ਵਿੱਚ ਇੰਡੀਆ ਅੱਗੇ ਵੇ। ਮੇਰੀ ਦੁਆ ਹੈ ਕਿ ਇਹ ਦੋਵੇਂ ਮੁਲਕ ਦਿਨ ਰਾਤ ਇਸ ਤਰ੍ਹਾਂ ਤਰੱਕੀ ਕਰਦੇ ਰਹਿਣ ਅਤੇ ਪੂਰੀ ਦੁਨੀਆ 'ਤੇ ਆਪਣਾ ਲੋਹਾ ਮਨਵਾਉਂਦੇ ਰਹਿਣ। ਮਿਲਾਂਗੇ ਇੱਕ ਨਵੀਂ ਵੀਡੀਓ 'ਚ। ਅੱਲਾ ਹਾਫਿਜ਼।